लड़ा के वेड़ा जमा कट के पकाना। ओ पाजी तुसी अनोखी शादी मतलब की करोगे? अनोखी शादी जे है के मेहमान आ रहे बड़े दूरों। अच्छा ठीक है, सानू ना हाल इस तरह चाहिए है कि असि है जटियाले जे लोग कुर्सियां कुर्सियां ते बहण आला साडा ना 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 तुहानू फिर दरी बिछा देने मंजे नहीं नहीं दरी बिछा देने नाल गिटका रख देंगे। तो दूसरा सानू चाहिए गोल तकीए। गोल तकीए? हाँ भाजी शादी होनी कि मुजरा होना? अस्सलाम वालेकुम जी। वालेकुम अस्सलाम। क्या हाल चाल है भाई? अस्सलाम वालेकुम। अल्लाह अकबर। क्या हाल चाल है भाई? ठीक हो खैर? पहले नहीं दसिया तुहानू मैं ठीक है कि सत वारी दसा जो लिख के पढ़ावा जी ठीक है तुम कि मैंने हॉस्पिटल मिलना या हाल ही पूछी जाते काम दसो की गाहक बैठे ने साडे अगो पाए ना आए स्पेन तो अपना कितों भाजी बेलजियम बेलजियम तो आए ने तो सीजन है तुम्हें पता दसो की गल यार आंदे नाल ही शुरू हो गया मैं हाल चाल बंदा पुछता खिलाकर पुछता नाले ग्राहक बैठे दुध दिन की दुकान है दुध दिन की दुकान मैं कि तुम्हें कि मतलब तेजे मधाणी मारी थोड़े मधाणी मारी आप जी गाहक बैठे ने गाहक ही बैठे कस्टमर भाजी गाहक ही सर हाँ एन डिसेंट तरीके ने कस्टमर आया मैं मेरे पास कस्टमर बैठे हैं जी तुम किधर कस्टमर का ढेर लैके आ गए जी शादी हाल बुक कराना तो करा लो तो करो की हिसाब किताब है पर हैड की जा रहा पर हैड भाजी तुम किन्ने बंदे हो गए देखो जी शादी मेरी हैगी है बड़े भाई की। अच्छा तुहाडे तो भी वड्डा है? हाँ जी मेरी तो हले उम्र नहीं ना नहीं नहीं तुहाडे तो जी उम्र मार के साढ़े के चार माण होनी यार मेरा वड्डा भरा है। अच्छा उनका विआह है? ठीक है ओदा ही होना तुहाडा तो मतलब नहीं मेरी तो हले उम्र ही नहीं मैं तो मैं लगो 18 साल घोड़ी तुहाडा भार ही नहीं चुक सकती लाड़ा बैठेगा क्या ते ये नजूमी जो तुम आप बिठाया या असल मालक यही है भाई जी मैं ही मालक है नौरीन शादी हाल पढ़िया नहीं बच्चे? हाँ जी बिल्कुल पढ़िया तो फिर मेरा ही इतने बैठा तो एवं पै गया कुर्सी इस कुर्सी तो बहन दिता कोई तुम बस वड्डा हाल बुक कर दो। अच्छा तो फिर इस तरह करो किन्ने के बंदे ने तुहाडे को तकरीबन कोई 7-7.5 सौ बंदा हो जाना 700 तुम फिर भाजी छत वाला ओपन हाल ले लो ठीक है उतो बंदे छाला मारते रहेंगे तो ना रोटी खाते रहेंगे क्यों छाला मारते रहेंगे मेरे बंदे की श्रीलंका तो आएंगे खुदकुशियां करेंगे नहीं जितों मर्जी है भाजी असं तो वेलकम करना होता कोई टेंशन नहीं होती वेलकम का चंगा तरीका है कि तू उत्ते सानू छत दे रहे तो कहीं छाला मार अच्छे मौत का खूह करना आ रहे थे तो मौत का खूह तुहाडा ना कि अपना महवेश खुसरा कहिंदे तुहानू मौत का खूह खाते भाजी हाल बनाया असीं तुसीं सर इनको कुछ आप ना एथिक्स सिखाएं आपके दोस्त हैं ये कौन है जी आप बताएं मुझे बताएं जी की इंजे कह के 750 बंदा मैं तुहाडा सेहत ना बनिया कि सुबह उठ के चकेड़ा खाते मिट्टी खाना मिट्टी का मसला नहीं खाओ जी तो इशू है तेन मिट्टी तो तुम ट्राली खा जाते हो गए फिर ट्राली खा जाते हो अपना मूँह चीची अड़का तो दूजे गल करता ठीक है चीची अड़का थोड़े वागू तो नहीं ना सज्जे खब्बे वेख के अपनी फ्रिश्ते सुट लेंगे यार लिखो अपना 750 बंदा अपना पर हैड हों भाजी साढ़े को की दोगे पर हैड च गोश्त केड़ा दोगे की खाने मटन ने चिकन ने भाजी कितनी डिशां तुहानू चाहीदियां ने मटन लेना तो बंदे सारे तुहाडे वर्गे ही ने अल्लाह का शुक्र है फिर भाजी ज्यादा हो जाएंगे पैसे क्यों क्योंकि पर हैड हुंदा मेरे वर्गे बंदे ने जिन्हें इन्नी की रोटी खानी तुसीं ते माशाल्लाह अंदरों गेट खोल लेना तो सुट्टी जो आंदा ते इह तां नहीं ना भाजी असीं बारा खांदा सन यार मैंने लगता तू मेरे तो ना किताब लिखी है जिन्हें सफ़े इन्हें मेरे तो लिखने नहीं नहीं भाजी चिकन होएगा मटन होएगा बिरयानी होएगी नाल कस्टर्ड होएगा मटन कढ़ाई कर लेंगे ठीक हाँ जी कोरमा कोरमा नहीं करना है ठीक है जी भाजी तुम उठ के इधर आओ अंदर इधर मेरे को आओ ना गल करिए खोल के उधर तेरी दूर की नज़र कमजोर है तुम नज़र नहीं आता पे तो भाजी कमजोर नज़र वाले भी ठा वजते हो जिड्डा तुहाडा मूँह इधर आओ कस्टमर है साढ़े ध्यान है तो फसने देना सह घुट के लंघना माशाबाश
ਉਹ ਕੁਰਸੀ ਭਰੇ ਹੋਣੀ ਇਹਨੂੰ ਖਿੱਚ ਲਾ ਉਰੇ ਉਹ ਕੁਰਸੀ ਫੜ ਲਿਆ ਯਾਰ ਮੈਂ ਤੇਰਾ ਆਫਿਸ ਪਾਵਾਂ ਕਿ ਖਿੱਚ ਲਾ ਉਰੇ ਯਾਰ ਫੜ ਕੇ ਲਿਆ ਉਰੇ ਕੁਰਸੀ ਉਹ ਵੀ ਮਰ ਗਈ ਕੁਰਸੀ ਦੀ ਵਾਰ ਅੱਛਾ ਜੀ ਜੀ ਹੁਣ ਦੱਸੋ ਭਾਅ ਜੀ ਲਿਖੋ 750 ਬੰਦਾ ਅੱਛਾ ਤੁਹਾਡੇ ਵਾਸਤੇ ਕੱਛੂ ਕੁੰਮੇ ਪਕਾ ਲਈ ਮੂੰਹ ਦੇ ਹਿਸਾਬ ਨਾਲ ਮਟਨ ਚਿਕਨ ਤੇ ਤੁਹਾਨੂੰ ਯਾਰ ਅਲਹਮਦੁਲਿਲਾ ਸਾਰੇ ਮੁਸਲਮਾਨ ਆ ਰਹੇ ਨੇ ਜੀ ਜੀ ਇਹ ਹਰਾਮ ਖਾਣਾ ਇੱਥੇ ਕਿਉਂ ਪੱਕਦਾ ਕਿਉਂ ਪਹਿਲਾਂ ਕੱਛੂ ਕੁੰਮੇ ਕੌਣ ਪਕਾਉਂਦਾ ਨਹੀਂ ਹੁੰਦੇ ਆ ਕਈ ਕਸਟਮਰ ਆ ਜਾਂਦੇ ਨੇ ਸਾਨੂੰ ਚਾਈਨੀਜ਼ ਫਿਸ਼ ਚਾਹੀਦੀ ਉਹ ਚਾਈਨੀਜ਼ ਫਿਸ਼ ਬਣਾਓ ਉਹਦੀ ਸਮੈਲ ਹੀ ਨਹੀਂ ਜਾਂਦੀ ਅੱਛਾ ਗੱਲ ਇੰਜੇ ਕਿ ਇਹ ਸ਼ਾਦੀ ਹੋਣੀ ਬੜੀ ਅਨੋਖੀ ਜਿਹੀ ਮਤਲਬ ਕਿ ਸਾਨੂੰ ਲਾੜਾ ਕੱਟ ਕੇ ਦੇ ਆਉਣਾ ਤੁਸੀਂ ਅਨੋਖੀ ਸ਼ਾਦੀ ਕੀ ਆਮ ਸ਼ਾਦੀਆਂ ਹੁੰਦੀਆਂ ਤੁਸੀਂ ਕਿ ਲਾੜੇ ਨੂੰ ਮਤਲਬ ਬੋਰੀ 'ਚ ਲੈ ਕੇ ਆਉਣਾ ਵੀ ਬੜਾ ਅਨੋਖੀ ਸ਼ਾਦੀ ਲਾੜਾ ਹੈ ਕਿ ਵਿਹੜਾ ਜਿਹੜਾ ਮੈਂ ਕੱਟ ਕੇ ਪਕਾਉਣਾ ਉਹ ਭਾਅ ਜੀ ਤੁਸੀਂ ਅਨੋਖੀ ਸ਼ਾਦੀ ਮਤਲਬ ਕੀ ਕਰੋਗੇ ਅਨੋਖੀ ਸ਼ਾਦੀ 'ਚ ਇਹ ਹੈ ਕਿ ਮਹਿਮਾਨ ਆ ਰਹੇ ਨੇ ਬੜੇ ਦੂਰੋਂ ਅੱਛਾ ਠੀਕ ਹੈ ਸਾਨੂੰ ਨਾ ਹਾਲ ਇਸ ਤਰ੍ਹਾਂ ਚਾਹੀਦਾ ਹੈ ਕਿ ਅਸੀਂ ਹੈਗੇ ਜਟਿਆਲੇ 'ਚ ਦੇ ਲੋਕ ਨਾ ਕੁਰਸੀਆਂ ਕੁਰਸੀਆਂ 'ਤੇ ਬਹਿਣ ਵਾਲਾ ਸਾਡਾ ਨਾ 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 ਤੁਹਾਨੂੰ ਫਿਰ ਦਰੀ ਵਿਛਾ ਦਿੰਦੇ ਮੰਜੇ ਨਹੀਂ ਨਹੀਂ ਦਰੀ ਵਿਛਾ ਦਿੰਦੇ ਨਾਲ ਗਿਟਕਾਂ ਰੱਖ ਦੇਵਾਂਗੇ ਨਾਲੇ ਫਿਰ ਲਾੜੇ ਨੂੰ ਸੁਭਾਅ ਹੁੰਦਾ ਰਹੇਗਾ ਕੀ ਲਾੜੇ ਦੀ ਰੂਹ ਕਬਜ਼ ਹੋਈ ਤੇ ਤੁਸੀਂ ਕਹਿ ਜੋ ਰਹੇ ਹੋ ਸ਼ਾਦੀ ਹਾਲਾਂ 'ਚ ਭਾਜੀ ਸੋਫੇ ਹੁੰਦੇ ਨੇ ਸੀਟਾਂ ਹੁੰਦੀਆਂ ਨੇ ਯਾਰ ਸਾਡੀ ਮਰਜ਼ੀ ਤੂੰ ਪੈਸੇ ਲੈ ਆਪਣੀ ਮਰਜ਼ੀ ਤੇ ਸਾਨੂੰ ਤੈਨੂੰ ਕਹਿ ਰਿਹਾ ਜੋ ਬਸ ਜੋ ਡਿਮਾਂਡ ਹੈਗੀ ਲਿਖ ਵੀ ਪੈਸੇ ਲੈ ਕੇ ਤੁਸੀਂ ਕਹੋ ਵੀ ਹਾਲ 'ਚ ਮੋੜੇ ਲਾ ਦਿਓ ਮੈਂ ਕੋਈ ਮਤਲਬ ਲੋਕਲ ਬੱਸ ਜਾਣ ਨਹੀਂ ਜੇ ਮੋੜੇ ਲਾ ਕੇ ਤੁਹਾਨੂੰ ਉੱਥੇ ਬਿਠਾ ਲਾਂਗੇ ਲੋਕਲ ਬੱਸ ਜਾ ਰਹੀ ਬਈ ਸਾਡਾ ਵਿਆਹ ਹੈ ਅਸੀਂ ਆਪਣੇ ਹਿਸਾਬ ਨਾਲ ਕਰਨਾ ਪੈਸੇ ਦਾ ਮਸਲਾ ਨਹੀਂ ਭਾਜੀ ਅਸੀਂ ਆਪਣੇ ਹਾਲ ਦੀ ਰੈਪੂਟੇਸ਼ਨ ਵੀ ਵੇਖਣੀ ਹੁੰਦੀ ਹੈ ਨਾ ਅਸੀਂ ਤੁਹਾਨੂੰ ਬਿਠਾ ਦਈਏ ਕੱਲ ਨੂੰ ਲੋਕੀ ਕਹਿਣਗੇ ਜ਼ਮੀਨੀ ਹਾਲ ਹੈ ਜੀ ਇੱਥੇ ਨਹੀਂ ਜਾਣਾ ਸੀ ਤੇ ਸਾਨੂੰ ਯਾਰ ਹਾਲ ਦੀ ਕੀ ਰੈਪੂਟੇਸ਼ਨ ਮੇਰੇ ਹਾਲ ਤੇ ਇਲੈਕਸ਼ਨ ਲੜਨਾ ਇਲੈਕਸ਼ਨ ਨਹੀਂ ਹੁੰਦਾ ਭਾਜੀ ਦੇਖੋ ਤੁਹਾਨੂੰ ਵੀਡੀਓ ਬਣੇਗੀ ਤੁਹਾਡੀ ਬਣਨੀ ਮੋਬਾਈਲਾਂ ਤੇ ਫਿਲਮ ਬਣਨੀ ਅੱਜ ਕੱਲ੍ਹ ਤੇ ਦੌਰ ਇਹ ਵੀ ਕਿ ਉੱਥੇ ਹੀ ਲਾਈਵ ਚੱਲਣ ਡਿਆ ਹੁੰਦਾ ਲੋਕਾਂ ਨੂੰ ਇਹ ਤਾਂ ਨਹੀਂ ਨਾ ਪਤਾ ਵੀ ਤੁਸੀਂ ਕਹਿ ਕੇ ਸਾਨੂੰ ਕਰਵਾਇਆ ਕਿ ਜ਼ਮੀਨੀ ਬਣਾ ਦਿਓ ਸਾਨੂੰ ਜੀ ਯਾਰ ਇੰਜ ਦਾ ਸਿਸਟਮ ਲਾਈ ਨਾ ਕਿ ਜ਼ਰਾ ਪੂਰਾ ਇੰਜ ਪਿੰਡੂ ਮੋਲ ਨਹੀਂ ਭਾਜੀ ਤੁਸੀਂ ਫਰਸ਼ ਤੇ ਚੌਲ ਸੁੱਟ ਕੇ ਖਾਂਦੇ ਹੋ ਤੇ ਕਹੋ ਜੀ ਸਾਨੂੰ ਇੰਜ ਚਾਹੀਦੇ ਇਹ ਤਾਂ ਨਹੀਂ ਨਾ ਪਈ ਅਸੀਂ ਕਿਹੜਾ ਬੇਵਕੂਫ ਹੈ ਜਿਹੜਾ ਫਰਸ਼ ਤੇ ਚੌਲ ਸੁੱਟ ਕੇ ਖਾਂਦਾ ਵੀ ਦਾ ਇਹ ਤੇਰੇ ਘਰ ਦੇ ਵਾਕਿਆਤ ਨੇ ਤੂੰ ਸਾਡੇ ਤੇ ਲਾਨਾ ਪਿਆ ਤੁਹਾਡੇ ਹੀ ਭਾਜੀ ਹੁੰਦੇ ਨੇ ਐਡੀ ਪ੍ਰਾਤ ਕਿੱਥੋਂ ਲੱਭਣੀ ਤੁਹਾਡੇ ਮੂੰਹ ਜਿੱਡੀ ਪ੍ਰਾਤ ਕਿਤੇ ਲੱਭਣੀ ਹੈ ਤੇ ਦੂਸਰਾ ਸਾਨੂੰ ਚਾਹੀਦਾ ਗੋਲ ਤਕੀਏ ਗੋਲ ਤਕੀ ਹਾਂ ਤੇ ਭਾਅ ਜੀ ਸ਼ਾਦੀ ਹੋਣੀ ਕਿ ਮੁਜਰਾ ਹੋਣਾ ਗੋਲ ਤਕੀਏ ਕੀ ਮਤਲਬ ਉਹ ਤਾਂ ਤੁਸੀਂ ਐਂ ਕਰਕੇ ਯਾਰ ਹੁਣ ਮੇਰੇ ਵਾਂਗੂ ਭਾਰੇ ਬੰਦੇ ਆਣੇ ਨੇ ਮੇਰਾ ਖਾਨਦਾਨ ਜ਼ਰਾ ਹੈਲਦੀ ਹੈ ਸਮਾਰਟ ਯਾਨੀ ਕਿ ਨਾ ਇਹ ਸਿਹਤ ਹੁੰਦੀ ਹੈ ਸਾਰੇ ਖਾਨਦਾਨ ਪਾਟਣ ਵਾਲਾ ਤੁਹਾਡਾ ਵੀ ਐਡੇ ਐਡੇ ਨੇ ਸਾਰੇ ਮੈਂ ਤਾਂ ਕਿ ਇਕੱਲੇ ਹੀ ਹੋਵੋਗੇ ਤੁਸੀਂ ਸੋਚਾਂ ਪਈਆਂ ਯਾਰ ਹੁਣ ਜੇ ਤੈਨੂੰ ਨਹੀਂ ਅੱਲਾ ਨੇ ਸਿਹਤ ਬਖਸ਼ੀ ਤਾਂ ਸਾਡਾ ਇਹਦੇ ਕੀ ਕਸੂਰ ਯਾਰ ਅੱਲਾ ਦੀ ਰਹਿਮਤ ਹੈ ਤੇ ਬਿਹਤਰੀਨ ਤੁਹਾਡੇ ਵਾਂਗੂ ਤਾਂ ਨਹੀਂ ਨਾ ਨਹੀਂ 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 ਐਡੀ ਰਹਿਮਤ ਨਹੀਂ ਹੁੰਦੀ ਰਹਿਮਤ ਅੱਲਾ ਤਾਲਾ ਦੀ ਬਹੁਤ ਵੱਡੀ ਹੁੰਦੀ ਹੈ ਅੱਛਾ ਖੈਰ ਨਾਲ ਵੇਟਰ ਕਿੰਨੇ ਹੋਣਗੇ ਸਰਵ ਕਰਨ ਵਾਲੇ ਵੇਟਰ ਭਾਅ ਜੀ 10 ਵੀ ਹੁੰਦੇ ਨੇ 8 ਵੀ ਹੁੰਦੇ ਨੇ ਜਿੰਨੀ ਤੁਹਾਡੀ ਡਿਮਾਂਡ ਹੈ ਉਹਨੂੰ ਤੁਸੀਂ ਦੱਸ ਦਿਓ ਤੇ ਕੋਈ ਨਾ 35 ਕੋ ਮਾਲਸ਼ੀਆ ਚਾਹੀਦਾ ਨਾ 35 ਮਾਲਸ਼ੀ ਹਾਂਜੀ ਠੀਕ ਹੈ ਜੀ ਕਿਉਂਕਿ ਬਰਾਤ ਰਹਿਣਾ ਦੂਰੋਂ ਜੰਜ ਦੌੜ ਕੇ ਆਉਣੀ ਉਹ ਜੰਜ ਬੜੀ ਦੂਰੋਂ ਆਣੀ ਹੈ ਭੱਖਰ ਤੋਂ ਤੇ ਥੱਕੇ ਹੋਣੇ ਪੈਦਲ ਆਉਣੀ ਜੰਜ ਕਿਉਂ ਅਸੀਂ ਵਿਆਹ ਦੀ ਮੰਨਤ ਮੰਨੀ ਜਿਹੜਾ ਪੈਦਲ ਆਣਾ ਬਈ ਫੇਰ ਥੱਕੇ ਕਿਉਂ ਹੋਣੇ ਨੇ ਕੀ ਗੱਲ ਭਾਈ ਬੱਸ 'ਚ ਬੈਠੇ ਬੈਠੇ ਬੰਦਾ ਥੱਕ ਜਾਂਦਾ ਨਾ ਜੰਜ ਲੰਪਿੰਗ ਚਿੱਟ ਕੇ ਆਉਣੀ ਹੈ ਲੰਪਿੰਗ 'ਚ ਲੰਪਿੰਗ 'ਚ ਨਹੀਂ ਆ ਰਹੀ ਜੰਜ ਜਿਹੜੀ ਨਾ ਉਹ ਆ ਰਹੀ ਦੂਰੋਂ ਤੇ ਬੱਸ 'ਚ ਬਹਿ ਕੇ ਆਉਂਦਾ ਨਾ ਤੰਗ ਤੰਗ ਠੀਕ ਹੈ ਜੀ ਤੇ ਮਾਲਸ਼ੀਏ ਚਾਹੀਦੇ ਨੇ ਉਹਨਾਂ ਦੀ ਲੱਤਾਂ ਬਾਹਾਂ ਕੁੱਟਣਾ ਸੀ ਫਰੈਸ਼ ਕਰਨਾ ਸੀ ਤੇ ਇੱਕ ਡਰਮੀ ਤੇਲ ਦੀ ਮੰਗਾ ਲੈਣੀ ਸਰੋਂ ਦੀ ਜੰਜ ਫਸ ਕੇ ਚੱਲਦੀ ਤੁਹਾਡੀ ਭਾਜੀ ਮਾਲਸ਼ੀਏ ਕੀ ਕਰਨਗੇ ਸੁੱਕਾ ਪਾਣੀ ਲਾ ਕੇ ਮਾਲਿਸ਼ ਕਰਨਗੇ ਅੱਛਾ ਉਹ ਮਾਲਸ਼ੀਏ ਵਾਸਤੇ ਹਾਂ ਮੈਂ ਕਿਹਾ ਪਤਾ ਨਹੀਂ ਸਾਰੀ ਜੰਜ ਦੇ ਉੱਤੇ ਸੁੱਟ ਕੇ ਜੰਜ ਤਿਲਕ ਕੇ ਅੰਦਰ ਜਾਵੇ ਫਿਰ ਤੇ ਤਾਇਆ ਜੀ ਜਿਹੜੇ ਨਾ ਸਾਡੇ ਉਹ ਤਾਰੇ ਮੀਰੇ ਤੋਂ ਤੇਲ ਤੋਂ ਥੱਲੇ ਨਹੀਂ ਲਵਾਉਂਦੇ ਅੱਛਾ ਤੇ ਕੋਈ ਉਹਨਾਂ ਇਕੱਲੇ ਵਾਸਤੇ ਨਾ ਕੋਈ 5 ਲੀਟਰ ਤਾਰੇ ਮੀਰੇ ਦਾ ਤੇਲ ਉਹ ਵੀ ਆ ਜਾਏਗਾ ਜੀ ਲਿਖ ਲਓ ਬੋਲੋ ਤਾਰੇ ਮੀਰੇ ਬੋਲੋ ਤਾਰੇ ਮੀਰੇ ਤਾਰਾ ਮੀਰਾ ਮੀਰਾ ਰੀਰਾ ਮਾਰ ਗਰੀਦੀ ਬੋਲੋ ਤਾਰਾ ਮੀਰਾ ਤਾਰਾ ਮੀਰਾ ਕੀ ਤਾਰੇ ਮੀਰੇ ਦੀ ਜਿਵੇਂ ਵੀ ਗੱਲ ਕਰ ਰਹੇ ਤੇਲ ਭਾਜ ਲਿਖ ਰਹੇ ਆ ਤੇਲ ਲਿਓ ਡਰਮੀ ਲਿਖੀ ਸਰੋਂ ਦੇ ਤੇਲ ਦੀ ਡਰਮੀ ਲਿਖ ਲਈ ਜੀ ਲਿਖ ਲਈ ਇੱਕ ਡਰਮੀ ਲਿਖ ਲਈ ਪਾਣੀ ਵਾਲੀ ਹਾਂ ਤੇ ਜਿਹੜੀਆਂ ਗੱਡੀਆਂ ਆਉਣਗੀਆਂ ਨਾਲ ਨਾਲ ਤੁਸੀਂ ਧੋਂਦੇ ਵੀ ਰਹਿਣਾ ਨਹੀਂ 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 ਡਰਮੀ ਨਹੀਂ ਸਾਨੂੰ ਪਾਣੀ ਚਾਹੀਦਾ ਵੇ ਖੂਹ ਦਾ ਖੂਹ ਦਾ ਹਾਂਜੀ ਅਸੀਂ ਕਿਹਾ ਨਹੀਂ ਇੰਗਲਿਸ਼ ਪਾਣੀ ਜਿਹੜੇ ਵੜਦੇ ਨਾ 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 ਖੂਹ ਦਾ ਪਾਣੀ ਉੱਤੇ ਫਿਰ ਟੈਂਕੀ ਹੈਗੀ ਉਹ ਤੁਹਾਨੂੰ ਦੇ ਦੇਵਾਂਗੇ ਉਹ ਕਰ ਲੈਣਾ ਕੀ ਗੱਲ ਹੈ ਤੁਹਾਡੇ ਪਿੰਡ 'ਚ ਖੂਹ ਉੱਤੇ ਹੁੰਦੇ ਸਨ ਉਹ ਭਾਜੀ ਟੈਂਕੀ 'ਚ ਆਉਂਦਾ ਹੁੰਦਾ ਨਾ ਭਾਈ ਜਿੱਥੋਂ ਮਰਜ਼ੀ ਲੱਭ ਕੇ ਦੇ ਖੂਹ ਦਾ ਪਾਣੀ ਚਾਹੀਦਾ ਗੱਲ ਮੁੱਕ ਗਈ ਚਲੋ ਪੈਸੇ ਲੈ ਤੂੰ ਪੈਸੇ ਦਾ ਮਸਲਾ ਹੀ ਨਹੀਂ ਖੂਹ ਦਾ ਪਾਣੀ ਮਿਲ ਜਾਏਗਾ ਜੀ ਹੋਰ ਤੇ ਡਿਸ਼ਾਂ ਕਿੰਨੀਆਂ ਚਾਹੀਦੀਆਂ ਭਾਜੀ ਡਿਸ਼ਾਂ ਜਿਹੜੀਆਂ ਚਾਹੀਦੀਆਂ ਨਾ ਉਹ 12 ਤੇ ਘੱਟੋ ਘੱਟ ਹੋਣੀਆਂ ਚਾਹੀਦੀਆਂ ਚਾਰ ਮਿੱਠੇ ਦੀਆਂ ਇੱਕ ਹੋ ਗਿਆ ਜ਼ਰਦਾ ਹੋ ਜਾਏਗਾ ਜੀ ਹਾਂਜੀ ਇੱਕ ਖੀਰ ਹੋ ਜਾਏਗੀ ਹਾਂਜੀ ਨਾਲ ਇੱਕ ਕਸਟਰਡ ਹੋ ਜਾਏਗਾ ਹਾਂਜੀ ਫਿਰ ਠੀਕ ਹੈ ਤੇ ਨਾਲ ਫਿਰਨੀ ਹੋ ਜਾਏਗੀ ਠੀਕ ਹੋ ਚਾਰ ਮਿੱਠੇ ਮਿੱਠੇ 'ਚ 4 ਹੋ ਜਾਣਗੀਆਂ ਜੀ ਹਾਂ ਤੇ ਸਾਲਨ 'ਚ ਹੋ ਜਾਏਗਾ ਜੀ ਮਟਨ ਹੋ ਜਾਏਗਾ ਮਟਨ
ठीक है। कटवा गोश्त नहीं होता, कटवा जरा पठाना का जरा कटवा गोश्त जो हाथ ना कटे। हाँ जी, बाकी भी हाथ नाल ही कटदा बड़े वड्डी बोटी जड़ी आओ इंज जिंदे सिर्फ नमक ते ऑयल पांदे ने बस। हां बिल्कुल ठीक है। एक ओटेश हो गई, ठीक है जी। एक मटन कढ़ाई हो गई, एक मटन कढ़ाई हो गई ते एक मटन मतलब वड्डे बोटे कटवा कटवा कहंदे ने नु कटवा गोश्त। हां मिट्टी दी कटवे दा गोश्त, मिट्टी दी देग च पकाना है। मिट्टी दी देग, मिट्टी दी देग नहीं हुंदी, मिट्टी दी हांडियां हुंदियां ने भाजी। ओ एक वड्डी हुंदा ही उहनूं देग ही कहंदे ने। अच्छा अच्छा। हां जिहड़ी अद्धी मिट्टी च दब के ना ते फिर उहनूं थलों दी सुराख करके ते लकड़ बाल के पकाईदा। असीं भाजी इंज करांगे, टोया कढ के ना उहदे विच पका देंगे सारा। की मतलब टोया कढ के पका देना? टोए दे विच कच्ची जगह ते पकाउणा ना, कच्ची हांडी च पक जाएगा। ठीक है जी। यार बड़ा ना VIP जम होले, बड़े बड़े लंबरदार पिंडां दे आ रहे ने। बिल्कुल जी लंबरदार। जलील ना करा देना सानू, साडा बड़ा सी बड़ा टैगा मारिया उत्थे। अच्छा भाजी जिउंदे बकरे ना दे दिए, तुसीं आपे ही पका के खांदे रहना। असीं जंगली आ। नहीं मतलब हुंदा ना वड्डा बकरा लै के उहनूं भुन्नण लग पो आपे ही। ਉਹ ਤੁਸੀਂ ਕਰਨਾ ਵਿੱਚ ਚੌਲ ਪੇਟ ਚ ਭਰ ਕੇ ਨਾ, ਉਹ ਨਾਲ ਤੀਜੀ ਡਿਸ਼ ਬਕਰੇ ਦੀ ਹੋਏ। ਹਾਂਜੀ ਠੀਕ ਹੈ। ਤੇ ਚੌਥੀ ਜਿਹੜਾ ਰੋਸਟ ਰਾਨਾ, ਰੋਸਟ ਰਾਨਾ ਇਕੱਲੇ ਇਕੱਲੇ ਬੰਦੇ ਦੀ ਇੱਕ ਇੱਕ ਹੈਗੀ ਹੈ। ਕਿੰਨੇ ਬੰਦੇ ਹੋਣੇ ਜੀ? 750 ਬੱਕਰੇ, 700 ਬੱਕਰੇ ਦੀ ਰਾਂਦ ਲਾਉਣੀ ਪੈਣੀ ਭਾਅ ਜੀ ਫਿਰ ਤੇ। ਕਿੱਥੇ 700-3500 ਬੱਕਰੇ ਦੀ ਰਾਂਦ ਲਾਉਣੀ ਆ? ਉਹ ਸੋਹਣਿਆ ਦੋ ਰਾਨਾ ਇੱਕ ਬੱਕਰੇ ਹੁੰਦਾ ਕਿ ਤੁਹਾਡੇ ਬੱਕਰੇ ਲੰਗੜੇ ਹੁੰਦੇ ਨੇ? ਨਹੀਂ ਮਤਲਬ ਇੱਕ ਜਾਂ ਟੁੰਡੇ ਜਿਹੇ ਹੁੰਦੇ ਨੇ, ਜਿਹੜਾ ਇੱਕ ਇੱਕ ਉਹਨਾਂ ਦੀ ਰਾਣੀ ਕੋਈ ਨਹੀਂ। ਇੱਕ ਛੋਟੀ ਵੱਡੀ ਹੋ ਜਾਣੀ ਤੇ ਬਾਕੀ ਗੋਸ਼ਤ ਕੀ ਕਰਾਂਗੇ ਜੀ? ਉਹ ਤੁਸੀਂ ਜਾਣੋ, ਉਹ ਬਾਕੀ ਦਾ ਜਿਹੜਾ ਕੜਾਹੀ ਕੁੜੀ ਬੰਨੀ ਉਹਦੇ 'ਚ ਪਾ ਲਿਆ ਜੀ। ਹਾਂ ਕੜਾਹੀ 'ਚ ਪਾ ਲਾਂਗੇ। ਹੋ ਗਿਆ ਜੀ, ਹੋ ਗਿਆ। ਤੇ ਚਾਰ ਜਿਹੜਾ ਨਾ ਬਿਰਿਆਨੀ ਦੀਆਂ, ਉਹ ਚਾਵਲਾਂ ਦੀਆਂ ਡਿਸ਼ਾਂ ਵਿੱਚ ਮਜਤਨਨ ਨੇ ਬਿਰਿਆਨੀ ਕਰ ਲਾਂਗੇ। ਹਾਂਜੀ। ਤੇ ਚਾਈਨੀਜ਼ ਪਲਾਓ, ਚਾਈਨੀਜ਼ ਰਾਈਸ ਇੱਕ ਪਲਾਓ ਕਰ ਲਾਂਗੇ, ਇੱਕ ਪਲਾਓ ਇੱਕ ਚਾਈਨੀਜ਼, ਤੇ ਇੱਕ ਮਿੱਠੇ ਜਿਹੜੇ ਜਿਹੜੇ ਮਰੱਬੇ ਸ਼ਰੱਬੇ ਪਾਈ ਦੇ ਮਜਤਨਨ ਮਨ। ਇੱਕ ਭਾਜੀ ਮਰੀਜ਼ ਆ ਰਹੇ ਨੇ ਮਤਲਬ ਮਤਲਬ ਜੇਲੋਂ ਬੰਦੇ ਆ ਰਹੇ ਜਿਹਨਾਂ ਨੇ ਕਦੀ ਕੁਝ ਨਹੀਂ ਖਾਧਾ। ਉਹ ਸੁਣਿਆ ਤੈਨੂੰ ਪਤਾ ਨਹੀਂ ਸਾਡਾ ਖਾਨਦਾਨ ਕਿੱਡਾ ਵੱਡਾ ਹੈ, 8 ਪਿੰਡਾਂ ਦੇ ਲੋਕ ਆ ਰਹੇ ਨੇ। ਅੱਛਾ ਜੀ। ਹਾਂਜੀ ਚੌਧਰੀ ਲੋਕ ਆ ਰਹੇ, ਚੌਧਰੀ ਵਾਲੇ ਤਾਂ ਅਸੀਂ ਛੋਟੇ ਛੋਟੇ ਲੋਕ ਬੁਲਾਏ ਕੋਈ ਨਹੀਂ। ਅੱਛਾ ਜੀ ਵਾਲਦ ਸਾਹਿਬ ਤੁਹਾਡੇ ਚੌਧਰੀ ਨੇ ਪਿੰਡ ਦੇ? ਅੱਲਾ ਦਾ ਸ਼ੁਕਰ ਹੈ, ਅੱਲਾ ਨੇ ਬੜੀ ਇੱਜ਼ਤ ਬਖਸ਼ੀ। ਮੈਨੂੰ ਪਤਾ ਉਹਨਾਂ ਦੇ ਸਿਰ ਤੇ 8 ਪਿੰਡਾਂ ਦੀ ਪੱਗ ਗਏ। ਹਾਂਜੀ। ਤੁਹਾਡੀ ਵਜ੍ਹਾ ਤੋਂ 2-3 ਦੀ ਰਹਿ ਗਈ। ਮੈਂ ਕੀ ਉੱਥੇ ਮਤਲਬ ਸਿਹਤਮੰਦ ਬੱਚਾ, ਮੈਂ ਸ਼ਫਕਤ ਚੀਮਾ ਆਪਣੇ ਪਿੰਡ ਦਾ ਕਿ ਮੇਰੀ ਵਜ੍ਹਾ ਤੋਂ ਰਹਿ ਗਈਆਂ 2? ਬਾਕੀ ਪੱਗ ਤੁਹਾਡੇ ਸਿਰ ਤੇ ਆ ਗਈ ਨਾ, ਅੱਧੀ ਉਹਨਾਂ ਕੋਲ। ਹਾਂ ਇੰਜ ਕਹਿ ਸਕਦੇ। ਹਾਂਜੀ। ਤੇ ਇਹ ਹਿਸਾਬ ਕਿਤਾਬ ਤੇ ਲਾ ਲਓ ਤੇ ਦੱਸੋ ਇਹ ਭਾਜੀ 700 ਬੰਦੇ ਦੇ ਹਿਸਾਬ ਨਾਲ 3000 ਰੁਪਇਆ ਪਰ ਹੈਡ ਬੰਦਾ ਜੀ। ਕਿੰਨੇ 'ਚ? 3000 ਰੁਪਇਆ ਪਰ ਹੈਡ। ਸੋਹਣਿਆ ਬਹੁਤ ਜ਼ਿਆਦਾ ਲਾ ਰਿਹਾ, ਯਕੀਨ ਕਰ ਲਾ ਕਿ ਅਸੀਂ ਤੇ ਬੰਦੇ ਵੇਖੋ ਨਾ ਤੁਹਾਡੇ ਹਿਸਾਬ ਦੇ ਹੋਣੇ ਨੇ, ਇੰਨੀ ਇੰਨੀ ਰੋਟੀ ਉਹਨਾਂ ਨੇ ਖਾ ਜਾਣੀ ਹੈ ਤੇ ਭਾਜੀ ਪੂਰੀ ਕਿੱਥੋਂ ਹੋਣੀ ਯਾਰ? ਹੁਣੇ ਤੋਂ 1500 ਮੈਨੂੰ ਕਹਿ ਰਿਹਾ। ਹੁਣ ਬੰਦਾ ਤੁਹਾਡੇ ਵਰਗੇ ਨੇ ਨਾ, ਤੁਸੀਂ ਕਿਹਾ ਸਾਰੇ ਸਾਡੇ ਵਰਗੇ ਚੌਧਰੀ ਤੇ ਸਿਹਤਮੰਦ ਬੰਦੇ। ਉਹ ਅੱਲਾ ਦਾ ਕਰਾਂ ਮੈਂ, ਉਹ ਤੋਂ ਰੇਟ ਦੇ ਹਿਸਾਬ ਦਾ ਪੂਰਾ ਪੂਰਾ 3000 ਰੁਪਏ ਤੋਂ ਰੇਟ ਪਰ ਹੈਡ ਲਾ ਰਿਹਾ। ਪੇਂਡੂ ਤੇ ਭਾਜੀ ਖਾਂਦੇ ਹੀ ਬਹੁਤ ਨੇ, ਮੈਂ ਕਿੱਥੋਂ ਪੂਰਾ ਕਰਾਂਗਾ? ਬਾਕੀ ਪੈਸੇ ਦਾ ਮਸਲਾ ਕੋਈ ਨਹੀਂ, ਲੇਕਿਨ ਫਿਰ ਵੀ ਕਹਿੰਦੇ ਨੇ ਕਿ ਤੋਲ ਪੋਲ ਕਰ ਨਾ ਬੰਦੇ ਨੂੰ ਕਰਨਾ ਚਾਹੀਦਾ। ਹਾਂ ਨਹੀਂ ਤੈਅ ਹੋ ਜਾਵੇ ਜਿਹੜੀ ਉਹ ਗੱਲ ਤੇ ਰੁਪਈਆ ਜਿਹੜਾ ਨਾ ਉਹ ਅਸੀਂ ਤੁਹਾਨੂੰ 300 ਹਾਂਜੀ ਪਰ ਹੈ। ਬੰਦੇ ਕਿੰਨੇ ਨੇ? 750 750 ਬੰਦਾ ਤੇ 300 ਰੁਪਈਆ। ਮੈਂ ਤੁਹਾਨੂੰ ਕਹਿ ਰਿਹਾ 3000 ਹੈ ਨਾ, ਤੇ ਤੁਸੀਂ ਕਹਿ ਰਹੇ ਹੋ 300। ਹਾਂਜੀ ਖੜੇ ਹੋਣਾ ਭਾਜੀ ਜ਼ਰਾ ਜੀ। ਕਿਹੜੇ ਪਿੰਡ ਤੋਂ ਚੌਧਰੀ ਤੁਸੀਂ? ਭੱਖਰ ਤੋਂ। ਭੱਖਰ ਤੋਂ, ਜਿੱਥੇ ਚਨੇ ਬਹੁਤੇ ਹੁੰਦੇ ਨੇ? ਹਾਂਜੀ ਛੋਲੀਆ। ਛੋਲੀਆ ਹਾਂਜੀ। ਤੇ ਉੱਥੋਂ ਹਾਲ ਕੋਈ ਨਹੀਂ ਲੱਭਿਆ ਤੁਹਾਨੂੰ? ਉੱਥੇ ਨਹੀਂ ਲੱਭਿਆ ਹਾਲ? ਉੱਥੋਂ ਰੇਗਿਸਤਾਨ ਰੇਗਿਸਤਾਰੀ ਦਾ ਹੁੰਦਾ ਸਾਨੂੰ, ਉੱਥੇ ਜਾ ਕੇ ਹਾਲ ਬਣਾ। ਚੱਲ ਨਿਕਲ ਤੂੰ ਯਾਰ, ਕਿਉਂ ਨਿਕਲਾਂ? ਅਜੀਬ ਗੱਲ ਕਰਨਾ ਯਾਰ। ਚਾਰ ਡਿਸ਼ਾਂ ਤੁਸੀਂ ਲਿਖਾ ਦਿੱਤੀਆਂ ਨੇ, ਉਹ ਤੋਂ ਬੰਦਾ 700 ਬੁਲਾ ਲਿਆ ਤੇ 300 ਰੁਪਇਆ ਪਰ ਹੈਡ ਦੇਣ ਦੇ, ਤੇਰਾ ਮੂੰਹ ਹੈ ਬੰਦੇ ਵਾਲਾ? ਚੱਲ ਨਿਕਲ ਤੂੰ ਮੇਰਾ ਭਰਾ, ਉਹ ਤੇ ਕਿਸੇ ਕਰੋ। ਅੱਛਾ ਚੱਲ ਕਰ ਲਾਂਗੇ ਹਿਸਾਬ ਕਿਤਾਬ, ਡੇਟ ਲਿਖ ਲੈ ਇੱਕ ਗਰਾਊਂਡ 'ਚ ਟੈਂਟ ਲਾ ਜਾ ਕੇ। ਚੱਲ ਮੇਰਾ ਭਰਾ ਚਲੋ ਡੇਟ ਲਿਖ ਲਓ ਭਾਅ ਜੀ। 3000 ਤੁਹਾਡੇ ਕੋਲ 2500 ਰੁਪਇਆ ਹੋ ਜਾਏਗਾ। VIP ਹਾਲ ਹੋਏਗਾ, ਰਕਾ ਸਾਰਾ ਕੁਝ ਹੋਏਗਾ, ਵੇਟਰ ਸਾਡੇ ਹੋਣਗੇ, ਬਰਤਨ ਸਾਡੇ ਹੋਣਗੇ, ਸਾਰਾ ਸੈਟਅਪ ਸਾਡਾ ਹੋਏਗਾ। ਚਲੋ ਇੱਥੇ ਬੈਠੋ, ਕਰ ਲੈਂਦੇ ਹਾਂ ਇੱਥੇ ਬੈਠੋ। ਐ ਨਾ ਮੈਂ ਤੁਹਾਨੂੰ ਫੋਨ ਮਿਲਾਓ, ਆਪਣੇ ਫੋਨ ਤੋਂ ਫੋਨ ਕੱਢੋ ਤਰਾ। ਫੋਨ ਕਿੱਥੇ? ਕੋਸ ਵਾਲਾ ਹੁਣੇ ਆਰਡਰ ਦਿਓ ਜੀ। ਮੈਂ ਬੋਲੀ ਜਾਣਾ ਆਰਡਰ ਦਿਓ ਜੀ। 3500 ਬੱਕਰਾ, 3500 ਬੱਕਰਾ। ਹਾਂਜੀ ਬੋਲੀ ਜਾਓ। ਹੈਲੋ, ਹਾਂ ਬਈ 3500 ਬੱਕਰਾ। ਹਾਂ ਸ਼ਹਿਜ਼ਾਦੇ ਕੀ ਹਾਲ ਹੈ? ਨਰੇਨ ਸਾਦੀ ਹਾਲ ਤੋਂ ਬੋਲ ਰਿਹਾ, ਬੜੀ ਮਿਹਰਬਾਨੀ, ਥੈਂਕ ਯੂ ਥੈਂਕ ਯੂ। ਹਾਂਜੀ ਹਾਂਜੀ, ਬਸ ਤੁਹਾਡੀ ਮੁਹੱਬਤ। ਇਸ ਤਰ੍ਹਾਂ ਕਰੋ ਜੀ, 3500 ਬੱਕਰਾ ਕਰ ਦੇਣਾ ਤੁਸੀਂ। ਹਾਂਜੀ 50 ਬੋਰੀਆਂ 50-50 ਕਿਲੋ ਵਾਲੀਆਂ ਚਾਵਲਾਂ ਦੀਆਂ, 50 ਬੋਰੀਆਂ 50-50 ਕਿਲੋ ਦੇ ਚਾਵਲਾਂ ਵਾਲੀਆਂ। ਹਾਂਜੀ ਤੇ 2 ਮਣ ਟਮਾਟਰ
प्याज दो मन टमाटर ते प्याज हो गया ते उस तो बाद मुरब्बा मुरब्बा चार किस्म दा चार मुरब्बे जमीन ओ मुरब्बा सेब गाजर रीठे दा मुरब्बा हां ओ मुरब्बे हां चावलां च पाई देने हो गया हो गया जी ते तकरीबन कोई 3000 किलो मुर्गी 3000 किलो मुर्गी हाँ जी ओके हो गया हो गया जी ड्रमी तेल दी ड्रमी तेल दी भाजी 5 किलो तारा मीरा 5 किलो बोलो तारा रारा हाँ जी हुक्के दा तमाकू एक मण एक मण क्योंकि बंदे बहुत आने हाँ जी कोला तीन मण कोला तीन मण नाल दूल्हे नू अग लाउणी ये उन्हां को शुरू कर दें शुरू कर दिओ पकाउणा तुसी ते शादी दी डेट की है जी लिखो हाँ जी 12 तारीख 7वां महीना सन 2027 लो जी सतवां महीना 12 तारीख 7वां महीना सन 2027 ठीक है जी रेडी करो तुसी हाँ जी लो जी भाजी ओके हो गया 2000 22 23 24 25 26 27 5 साल बाद ਵਿਆਹ ਨਾ ਭਾਜੀ ਹਾਂਜੀ ਬੱਚਾ ਹਲੇ ਜਿਹੜਾ ਨਾ ਉਹ 18 ਸਾਲ ਦਾ ਨਹੀਂ ਹੋਇਆ ਹਾਂਜੀ ਬਾਲਗ ਨਹੀਂ ਤੇ 23 ਸਾਲ ਦੀ ਉਮਰ ਚ ਨਾ ਜਾ ਕੇ ਵਿਆਹ ਕਰਾਂਗੇ ਠੀਕ ਹੈ 23 ਸਾਲ ਦੀ ਉਮਰ ਚ ਵਿਆਹ ਤੇ ਤੁਸੀਂ ਹੁਣੇ ਹਾਲ ਬੁੱਕ ਕਰਾਉਣ ਆ ਗਏ ਮੈਂ ਕਿਹਾ ਟਾਈਮ ਟਾਈਮ ਕਰ ਲਈ ਬਹੁਤ ਤੁਹਾਨੂੰ ਪਤਾ ਫਿਰ ਅੱਗੇ ਰਸ਼ ਪੈ ਜਾਂਦਾ ਟਾਈਮ ਨਹੀਂ ਤਾਂ ਹੋਰ ਹੀ ਬੜੇ ਸ਼ਾਦੀਆਂ ਦਾ ਸੀਜ਼ਨ ਹੁੰਦਾ ਹਾਂਜੀ ਤਮਾਮ ਕਰ ਦਿੰਦਾ ਹਾਂਜੀ ਤੇ ਇਸ ਵਾਸਤੇ ਤੁਸੀਂ ਬੱਚੇ ਨੂੰ ਕਿਹਾ ਕਿ ਪਹਿਲਾਂ ਹੀ ਉਹਦਾ ਹਾਂ ਹਲੇ ਤਾਂ ਬੱਚਾ ਜਿਹੜਾ ਨਾ ਸਾਡਾ ਸਕੂਲੇ ਪੜਾ ਥੋੜਾ ਨਾ ਕਮਜ਼ੋਰ ਜ਼ਹਿਨ ਦਾ ਕੁੜੀ ਵਾਲੇ ਨਾਲ ਵੀ ਨਹੀਂ ਗੱਲ ਹੋਈ ਹੋਣੀ ਹੈ ਜੀ ਨਹੀਂ ਉਹ ਤਾਂ ਲੱਭਣੀ ਹੈ ਨਾ ਜੀ ਕੁੜੀ ਪੈਦਾ ਵੀ ਨਹੀਂ ਹੋਈ ਹੋਣੀ ਹੈ ਜੀ ਨਹੀਂ ਉਹ ਇਹ ਤਾਂ ਹੁਣ ਸਾਨੂੰ ਕੀ ਪਤਾ ਪੁੱਛਾਂਗੇ ਕੁੜੀ ਨਾਲ ਨਸੀਬ ਨਸੀਬ ਦੀ ਹਾਂਜੀ ਨਸੀਬ ਦੀ ਗੱਲ ਤੇ ਤੁਸੀਂ ਪਹਿਲਾਂ ਹੀ ਆ ਕੇ ਕਰਾਉਣ ਲੱਗ ਪਏ ਮੈਂ ਪਹਿਲੇ ਮੈਂ ਕਿਹਾ ਜੀ ਹਾਂਜੀ ਅੱਛਾ ਅੱਛਾ ਤੇ ਭਾਜੀ ਅੱਜ ਕਿੰਨੀ ਤਰੀਕ ਹੈ ਭਲਾ ਅੱਜ 5 5 ਹੈ ਤੇ ਮਹੀਨਾ ਕਿਹੜਾ ਜੀ 7ਵਾਂ 7ਵਾਂ ਮਹੀਨਾ 5 ਤਰੀਕ ਹੈ ਠੀਕ ਹੈ ਨਾ ਭਾਜੀ ਤੇ ਤੁਸੀਂ ਪਹਿਲਾਂ ਹੀ ਆ ਰਹੇ ਤੇ ਉਸ ਤਰੀਕ 2022 ਹੈ ਹਾਂਜੀ ਤੇ 27 ਨੂੰ ਤੁਸੀਂ ਵਿਆਹ ਕਰਨਾ ਜੀ ਤੇ 22 ਚ ਭਾਜੀ ਫਿਰ ਤੁਹਾਡੀ ਖਿਦਮਤ ਕਰ ਦਿੰਨੇ ਆ ਅਸੀਂ ਠੀਕ ਹੈ ठीक है।